ਤੁਸੀਂ ਦੇਖ ਸਕਦੇ ਜੀ ਕਿ ਫੇਰ ਪਾਣੀ ਆ ਜਿਹੜਾ ਉਹ ਕਾਫੀ ਵਧਿਆ ਵਾ। ਤੇ ਸਪੀਡ ਦੇਖੋ ਪਾਣੀ ਦੀ ਬਹੁਤ ਜ਼ਿਆਦਾ ਜਿਹੜੀ ਸਪੀਡ ਵਾ ਬਹੁਤ ਜ਼ਿਆਦਾ ਆ। ਮੈਂ ਲਾਗੇ ਜਾ ਕੇ ਤੁਹਾਨੂੰ ਦਿਖਾਉਣਾ ਵਾ। ਲੋਕੀ ਆ ਵੇਖੋ ਜਿਵੇਂ ਖੜ ਕੇ ਵੇਖ ਰਹੇ ਆ। ਤੁਹਾਨੂੰ ਲਾਗੇ ਜਾ ਕੇ ਦਿਖਾਉਣਾ ਵਾ ਕਿ ਜਿਹੜਾ ਪਾਣੀ ਆ ਉਹ ਕਾਫੀ ਫੇਰ ਵੱਧ ਚੁੱਕਾ ਵਾ। ਅੱਜ 6 ਤਰੀਕ ਆ ਅਕਤੂਬਰ ਦਾ ਮਹੀਨਾ ਜੀ 2025। ਆ ਵੇਖੋ ਤੁਸੀਂ ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਰ ਜੀ ਅੱਜ 6 ਅਕਤੂਬਰ ਤੇ 2025 ਦਾ ਦਿਨ ਵਾ। ਤੇ ਅੱਜ ਦੀ ਫਿਰ ਇੱਕ ਮਨਹੂਸ ਖਬਰ ਆ ਕਿ ਜਿਹੜਾ ਪਾਣੀ ਆ ਦੁਬਾਰਾ ਫਿਰ ਪੰਜਾਬ ਦੇ ਖੇਤਾਂ ਦੇ ਵਿੱਚ ਆ ਚੁੱਕਾ ਵਾ। ਤੇ ਅੱਜ ਅਸੀਂ ਹਰੀਕੇ ਹੈਡ ਦੇ ਉੱਤੇ ਖਲੋਤੇ ਆ ਤੇ ਤੁਹਾਨੂੰ ਮੈਂ ਦਿਖਾਉਣ ਲੱਗਾ ਵਾਂ ਕਿ ਕਿੰਨਾ ਕੁ ਹਰੀਕੇ ਹੈਡ ਦੇ ਵਿੱਚ ਪਾਣੀ ਵਧਿਆ ਵਾ ਤੇ ਕੀ ਹਿਸਾਬ ਵਾ। ਪਰ ਅੱਜ ਫਿਰ 6 ਅਕਤੂਬਰ ਨੂੰ ਜਿਹੜਾ ਪਾਣੀ ਆ ਪੰਜਾਬ ਦੇ ਖੇਤਾਂ ਦੇ ਵਿੱਚ ਲੋਕਾਂ ਦੇ ਖੇਤਾਂ ਦੇ ਵਿੱਚ ਆ ਚੁੱਕਾ ਵਾ। ਤੇ ਅੱਜ ਮੈਂ ਹਰੀਕੇ ਹੈਡ ਤੋਂ ਤੁਹਾਨੂੰ ਲਾਈਵ ਤਾਜ਼ਾ ਤਸਵੀਰਾਂ ਦਿਖਾਉਣ ਲੱਗਾ ਵਾਂ। ਠੀਕ ਹੈ ਜੀ, ਪਾਣੀ ਇੱਕ ਘਟ ਗਿਆ ਸੀਗਾ ਪਰ ਫਿਰ ਅੱਜ ਜਿਹੜੀਆਂ ਵਾ ਅੱਜ ਦੀਆਂ ਤਾਜ਼ਾ ਤਸਵੀਰਾਂ ਵਾ ਤਾਜ਼ਾ ਖਬਰਾਂ ਵਾ ਕਿ ਪਾਣੀ ਫਿਰ ਥੋੜਾ ਫੁੱਟ ਪਾਣੀ ਫਿਰ ਵੱਧ ਚੁੱਕਾ ਵਾ। ਤੇ ਅੱਜ ਹਰੀਕੇ ਹੈਡ ਦੇ ਦਰਿਆ ਦੇ ਉੱਪਰ ਮੈਂ ਖੜਾ ਵਾਂ। ਆ ਤੁਸੀਂ ਦੇਖ ਸਕਦੇ ਜੇ ਕਿ ਜਿਹੜੀਆਂ ਕੱਲ ਜਿਹੜੀਆਂ ਤਸਵੀਰਾਂ ਸੀਗੀਆਂ ਉਦੋਂ ਪਾਣੀ ਘੱਟ ਸੀਗਾ ਪਰ ਅੱਜ ਪਾਣੀ ਫਿਰ ਉਧਰ ਤੁਸੀਂ ਦੇਖ ਸਕਦੇ ਜੇ ਕਿ ਬੰਨਾਂ ਨਾਲ ਕੰਢਿਆਂ ਨਾਲ ਲੱਗ ਚੁੱਕਾ ਵਾ। ਜਦੋਂ ਕੱਲ ਅਸੀਂ ਲਾਗੋਂ ਦੀ ਲੰਘੇ ਸੀ ਹਰੀਕੇ ਪੱਤਨ ਦੇ ਦਰਿਆ ਦੇ ਲਾਗੋਂ ਦੀ ਜਿਹੜੇ ਰੁੱਖ ਵਾ ਤੇ ਉਹਨਾਂ ਦੇ ਨਾਲ ਜਿਹੜਾ ਲੱਗਦਾ ਵਾ ਬੰਨ ਲੱਗਦਾ ਉੱਥੇ ਪਾਣੀ ਨਹੀਂ ਸੀ ਹੈਗਾ। ਪਰ ਅੱਜ ਪਾਣੀ ਜਿਹੜਾ ਵਾ ਫੇਰ ਵੱਧ ਚੁੱਕਾ ਵਾ, ਲੋਕਾਂ ਦੇ ਖੇਤਾਂ ਦੇ ਵਿੱਚ ਆ ਚੁੱਕਾ ਵਾ। ਤੇ ਜਿਹੜੀ ਰਹਿੰਦੀ ਖੁੰਦੀ ਆਸ ਸੀਗੀ ਵੀ ਐਤਕੀ ਕਣਕਾਂ ਬੀਜੀਆਂ ਜਾਣਗੀਆਂ ਉਹਦੇ ਤੇ ਵੀ ਬਹੁਤ ਮਤਲਬ ਕਿ ਪਾਣੀ ਫਿਰਦਾ ਨਜ਼ਰ ਆ ਰਿਹਾ ਵਾ ਕਿਉਂਕਿ ਪਾਣੀ ਦੁਬਾਰਾ ਆ ਚੁੱਕਾ ਵਾ। ਪਤਾ ਨਹੀਂ ਹੁਣ ਇਹ ਮੀਂਹਾਂ ਦਾ ਪਾਣੀ ਆ ਤੇ ਜਾਂ ਪਿੱਛੋਂ ਡੈਮ ਤੋਂ ਛੱਡਿਆ ਗਿਆ ਵਾ, ਇਹਦੀ ਨੌਲੇਜ ਮੈਨੂੰ ਹੈਗੀ ਨਹੀਂ। ਬਟ ਅੱਜ ਹੁਣ ਮੈਂ ਤੁਹਾਨੂੰ ਤਸਵੀਰਾਂ ਦਿਖਾਵਾਂਗਾ ਲੋਕਾਂ ਦੇ ਪਿੰਡਾਂ ਦੀਆਂ ਵੀ ਜਿੱਥੇ ਪਾਣੀ ਆ ਚੁੱਕਾ ਵਾ ਉਹ ਤੁਹਾਨੂੰ ਮੈਂ ਦਿਖਾਊਂਗਾ। ਪਰ ਇਹ ਹੈਡ ਦੀਆਂ ਤਾਜ਼ਾ ਤਸਵੀਰਾਂ ਜਿਹੜੀਆਂ ਮੈਂ ਤੁਹਾਨੂੰ ਦਿਖਾ ਰਿਹਾ ਵਾਂ ਤੇ ਵੀਰ ਹੁਣੀ ਟਾਟਾ ਕਰ ਰਹੇ ਛੋਟੇ ਬੱਚੇ ਆ ਤੇ ਜਾਣਦੇ ਸ਼ਾਇਦ ਵੀਡੀਓ ਦੇਖਦੇ ਹੋਣਗੇ। ਤੇ ਆਹ ਸਹੀ ਜੀ ਅੱਜ ਦੀਆਂ ਤਸਵੀਰਾਂ ਵਾ। ਆਹ ਦਰ ਵੇਖੋ ਤੁਸੀਂ ਵੀ ਦਰ ਖੁੱਲੇ ਆ। ਇਹ ਇਧਰਲਾ ਏਰੀਆ ਜਿਵੇਂ ਫਿਰੋਜ਼ਪੁਰ ਏਰੀਆ ਵਾ। ਠੀਕ ਹੈ ਜੀ, ਉਹ ਨਵਾਂ ਜਿਹੜਾ ਪੁਲ ਵਾ ਉਹ ਤੁਹਾਨੂੰ ਮੈਂ ਦਿਖਾਉਣਾ ਨਾ ਹਰੀਕੇ ਹੈਡ ਦਾ। ਤੇ ਆਹ ਮਾਲਵਾ ਏਰੀਆ ਆ ਜਾਂਦਾ ਵਾ ਮਖੂ ਸਾਈਡ ਤੇ ਇੱਧਰ ਆ ਜਾਂਦਾ ਮਾਝਾ ਏਰੀਆ। ਤੇ ਭੈਣ ਭਰਾ ਸਾਡੇ ਭੈਣਾਂ ਉਹ ਵੀ ਖੜ ਪਾਣੀ ਦੀ ਜਿਹੜੀ ਤਸਵੀਰ ਆ ਤਾਜ਼ਾ ਜਾਣਕਾਰੀ ਲੈ ਰਹੇ ਆ। ਤੇ ਇੱਧਰ ਏਰੀਆ ਵਾ ਮੰਡ ਏਰੀਆ। ਠੀਕ ਹੈ ਜੀ, ਇੱਧਰ ਆ ਜਾਂਦਾ ਵਾ ਗੋਲਰ ਸਾਹਿਬ ਏਰੀਆ ਆ ਜਾਂਦਾ ਵਾ। ਉੱਥੇ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਲੋਕਾਂ ਦੇ ਖੇਤਾਂ ਦੇ ਵਿੱਚ ਆ ਚੁੱਕਾ ਵਾ। ਆਪ ਤੁਸੀਂ ਦੇਖ ਸਕਦੇ ਜੀ ਕਿ ਜਿਹੜੀ ਪਾਣੀ ਦੀ ਸਪੀਡ ਆ ਮਾਤਰਾ ਵਾ ਪਾਣੀ ਦੀ ਉਹ ਬਹੁਤ ਜ਼ਿਆਦਾ ਆ। ਤੇ ਅੱਜ ਹਵਾ ਵੀ ਬਹੁਤ ਜ਼ਿਆਦਾ ਵਗ ਰਹੀ ਆ। ਸੋ ਅਰਦਾਸ ਕਰਿਓ ਕਿ ਪਾਣੀ ਆ ਜਿਹੜਾ ਉਹ ਘਟੇ, ਪਾਣੀ ਜਿਹੜਾ ਵਾ ਉਹ ਆਮ ਵਰਗਾ ਹੋਵੇ। ਪਰ ਹਜੇ ਕੋਈ ਫਿਲਹਾਲ ਕੋਈ ਇਹੋ ਜਿਹਾ ਅਜੇ ਲੱਲ ਨਹੀਂ ਹੈਗਾ। ਆ ਤੁਸੀਂ ਦੇਖ ਸਕਦੇ ਜੀ ਕਿ ਪਾਣੀ ਜਿਹੜੀ ਸਪੀਡ ਦੇ ਨਾਲ ਪਾਣੀ ਆ ਰਿਹਾ ਵਾ ਇਹ ਤੁਸੀਂ ਆਪਦੀਆਂ ਅੱਖਾਂ ਨਾਲ ਦੇਖ ਸਕਦੇ ਜੀ। ਠੀਕ ਹੈ ਜੀ, ਕਾਫੀ ਦਰ ਵਾ ਜਿਹੜੇ ਉਹ ਵੀ ਚੁੱਕੇ ਆ ਵੀ ਦਰ ਚੁੱਕਿਆ ਵਾ। ਤੇ ਅਗਲੇ ਬੰਨੇ ਤੁਹਾਨੂੰ ਮੈਂ ਦਿਖਾ ਰਿਹਾ ਵਾਂ ਤੇ ਜਿਹੜੇ ਦਰ ਚੁੱਕੇ ਆ ਉਹ ਵੀ ਤੁਹਾਨੂੰ ਮੈਂ ਦਿਖਾ ਰਿਹਾ ਵਾਂ। ਸੋ ਅੱਜ ਦੀ ਜਿਹੜੀ ਤਾਜ਼ਾ ਤਸਵੀਰ ਆ ਉਹ ਤੁਹਾਨੂੰ ਮੈਂ ਦਿਖਾ ਦਿੱਤੀ ਆ ਵੀ 6 ਅਕਤੂਬਰ ਦਾ ਦਿਨ ਵਾ ਤੇ ਪਾਣੀ ਜਿਹੜਾ ਵਾ ਉਹ ਕਾਫੀ ਜਿਹੜਾ ਵਾ ਫੁੱਟ ਜਿਹੜਾ ਲੋਕਾਂ ਦੇ ਖੇਤਾਂ ਦੇ ਵਿੱਚ ਵੱਧ ਚੁੱਕਾ ਵਾ। ਇੱਧਰਲੀ ਸਾਈਡ ਜਿਹੜਾ ਫਿਰੋਜ਼ਪੁਰ ਏਰੀਆ ਵਾ ਮੱਲਾਂਵਾਲ ਏਰੀਆ ਉਹਦੇ ਵਿੱਚ ਜਿਹੜਾ ਪਾਣੀ ਆ ਉਹ ਆਇਆ ਵਾ। ਤੇ ਕੱਲ ਪਰਸੋਂ ਦੀ ਖਬਰ ਸੀਗੀ ਵੀ ਪਾਣੀ ਪੂਰਾ ਮਤਲਬ ਕਿ ਹਟ ਗਿਆ ਸੀਗਾ। ਟਰੈਕਟਰ ਚੱਲਣ ਲੱਗ ਪਏ ਸੀਗੇ। ਮੇਰੇ ਮਨਜੋਤ ਵੀਰ ਹੋਣੀ ਟਰੈਕਟਰ ਨਾਲ ਜਿਹੜਾ ਵਾ ਪੈਲੀਆਂ ਬਣਾਉਣ ਦੀ ਸੇਵਾ ਕਰ ਰਹੇ ਸੀ। ਪਰ ਉਹ ਫੇਰ ਪਾਣੀ ਆਉਣ ਦਾ ਕਰਕੇ ਮੈਨੂੰ ਲੱਗਦਾ ਫੇਰ ਕੰਮ ਬਹੁਤ ਜਿਹੜਾ ਅੱਗੇ ਨਾਲੋਂ ਖਰਾਬ ਹੋ ਚੁੱਕਾ ਵਾ। ਤੇ ਅੱਜ ਦੀਆਂ ਜਿਹੜੀਆਂ ਤਾਜ਼ਾ ਤਸਵੀਰਾਂ ਵਾ ਹਰੀਕੇ ਦਰਿਆ ਦੇ ਉੱਪਰੋਂ ਜੀ ਉਹ ਤੁਹਾਨੂੰ ਮੈਂ ਦਿਖਾ ਰਿਹਾ ਵਾਂ। ਇੱਕ ਮੈਂ ਵੀਡੀਓ ਪਾਈ ਸੀਗੀ ਅੱਜ ਤੇ ਕਈ ਵੀਰ ਮੈਨੂੰ ਕਹਿ ਰਹੇ ਸੀ ਵੀ ਇਹ ਫੇਕ ਨਿਊਜ਼ ਆ ਪਰ ਪੂਰੀ ਪੁਸ਼ਟੀ ਕਰਨ ਤੋਂ ਬਾਅਦ ਅੱਜ ਮੈਂ ਤੁਹਾਨੂੰ ਦੱਸ ਰਿਹਾ ਵਾਂ। ਮੈਂ ਉੱਥੇ ਜਾ ਵੀ ਰਿਹਾ ਵਾਂ, ਉਸ ਏਰੀਏ 'ਚ ਜਾ ਵੀ ਰਿਹਾ ਵਾਂ ਜਿੱਥੇ ਪਾਣੀ ਆਇਆ ਵਾ। ਮੇਰੇ ਚੈਨਲ ਤੇ ਤੁਸੀਂ ਉਹ ਵੀਡੀਓ ਵੀ ਦੇਖ ਸਕਦੇ ਜੇ। ਪਰ ਹਾਲਾਤ ਤੁਸੀਂ ਦੇਖ ਸਕਦੇ ਜੇ ਵੀ ਉਹ ਜਿਹੜੇ ਸਾਰੇ ਦਰ ਵਾ ਲਗਭਗ ਐਂਡ ਤੱਕ ਦਰ ਵਾ ਜਿਹੜੇ ਆ ਉਹ 2-4 ਦਰ ਛੱਡ ਕੇ ਬਾਕੀ ਸਾਰੇ ਦਰ ਖੁੱਲੇ ਆ। ਤੇ ਆਹ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਵਾਂ ਦਰਾਂ ਦੀਆਂ। ਆ ਦੇਖੋ ਤੁਸੀਂ ਇਹ ਪੁਰਾਣਾ ਪੁਲ ਵਾ ਹਰੀਕੇ ਹੈਡ ਵਾਲਾ। ਉਹਦੇ ਉੱਪਰੋਂ ਤੁਹਾਨੂੰ ਤਸਵੀਰਾਂ ਵਾ ਜਿਹੜੀਆਂ ਦਿਖਾ ਰਿਹਾ। ਆਵਾਜਾਈ ਦਾ ਕਰਕੇ ਜਾਂ ਹਵਾਜਾਰੀ ਦਾ ਕਰਕੇ ਹੋ ਸਕਦਾ ਤੁਹਾਨੂੰ ਮੇਰੀ ਆਵਾਜ਼ ਵਾ ਜਿਹੜੀ ਉਹ ਸੁਣ 'ਚ ਥੋੜ੍ਹੀ ਬਹੁਤੀ ਦਿੱਕਤ ਆਵੇ, ਪਰੇਸ਼ਾਨੀ ਆਵੇ। ਤੇ ਵਾਹਿਗੁਰੂ ਭਲਾ ਕਰੇ। ਇਹ ਤਸਵੀਰਾਂ ਤੁਹਾਨੂੰ ਮੈਂ ਅੱਜ ਦੀਆਂ ਹਰੀਕੇ ਹੈਡ ਦੀਆਂ ਦਿਖਾ ਰਿਹਾ ਵਾਂ। 6 ਅਕਤੂਬਰ ਦਾ ਦਿਨ ਵਾ ਤੇ 2025 ਆ। ਠੀਕ ਹੈ ਜੀ, ਇਹ ਅੱਜ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਜੇ। ਆਹ ਅਗਲੇ ਦਰ ਵਾ ਇਹ ਵੀ ਕਾਫੀ ਖੁੱਲੇ ਆ। ਇਸ ਟਾਈਮ ਮੈਂ ਪੁਲ ਦੇ ਵਿਚਕਾਰ ਲਗਭਗ ਆ ਚੁੱਕਾ ਵਾ, ਦੋਵੇਂ ਬੰਨਿਓ ਬਰਾਬਰ ਵਾ, ਪੁਲ ਦੇ ਵਿਚਕਾਰ ਵਾ। ਤੇ ਆਹ ਦਰ ਜਿਹੜਾ ਵਾ ਇਹ ਕਾਫੀ ਖੁੱਲਿਆ ਗਿਆ ਵਾ। ਵਾਹਿਗੁਰੂ ਭਲਾ ਕਰੇ। ਪਾਣੀ ਜਿੱਥੇ ਅੱਜ ਦੀ ਤਰੀਕ ਦੇ ਵਿੱਚ ਘਟਣਾ ਚਾਹੀਦਾ ਸੀਗਾ
ਉੱਥੇ ਪਾਣੀ ਫੇਰ ਵੱਧ ਰਿਹਾ ਵਾ। ਪੰਜਾਬ ਦੇ ਮਾਲਵਾ ਏਰੀਏ ਦੇ ਵਿੱਚ ਪਾਣੀ ਫੇਰ ਵਧਿਆ ਵਾ। ਆਹ ਦਰ ਵਾ ਜਿਹੜੇ ਆ ਵੇਖੋ ਕਿੰਨੇ ਚੁੱਕੇ ਆ, ਅੱਧਿਓਂ ਜ਼ਿਆਦਾ ਇਹ ਦਰ ਚੁੱਕੇ ਆ ਹਜੇ। ਤੇ ਰਾਤ ਦੀ ਕੋਈ ਹਜੇ ਤੱਕ ਕੋਈ ਸਮਾਚਾਰ ਨਹੀਂ ਆ, ਪਾਣੀ ਫੇਰ ਵਧਿਆ ਵਾ। ਸੋ ਹੱਥ ਜੋੜ ਕੇ ਬੇਨਤੀ ਆ ਕਿ ਪੂਰਾ ਧਿਆਨ ਰੱਖਿਓ, ਅਲਰਟ ਰਹੋ। ਜਿਹੜੇ ਵੀ ਮਾਂਡੇ ਏਰੀਏ ਦੇ ਭੈਣ ਭਰਾ ਵਾ ਜਿਨ੍ਹਾਂ ਨੂੰ ਦਰਿਆ ਲੱਗਦਾ ਵਾ, ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਕੋਈ ਮੈਂ ਤੁਹਾਨੂੰ ਡਰਾ ਨਹੀਂ ਰਿਹਾ, ਕੋਈ ਤੁਹਾਨੂੰ ਮੈਂ ਧਮਕਾ ਨਹੀਂ ਰਿਹਾ, ਪਰ ਪੂਰੀ ਜਾਣਕਾਰੀ ਰੱਖਿਓ ਪਾਣੀ ਦੀ। ਕਿਉਂਕਿ ਜਿਵੇਂ ਪਿਛਲੀ ਵਾਰੀ ਜਿਹੜੇ ਆ ਆਪਣੇ ਮਾਲ ਡੰਗਰ ਪਰਿਵਾਰ ਵਾ ਜਿਹੜੇ ਉਹ ਫਸ ਗਏ ਸੀਗੇ ਘਰਾਂ ਦੇ ਵਿੱਚ। ਇਸ ਵਾਰੀ ਵਾਹਿਗੁਰੂ ਮਿਹਰ ਕਰੇ ਪਹਿਲੀ ਤਾਂ ਗੱਲ ਪਾਣੀ ਚੜ੍ਹੇ ਨਾ, ਪਰ ਜੇਕਰ ਚੜ੍ਹਦਾ ਵੀ ਆ ਤਾਂ ਉਸ ਬਾਰੇ ਪੂਰੀ ਜਾਣਕਾਰੀ ਰੱਖਿਓ ਤਾਂ ਜੋ ਆਪਣਾ ਮਾਲ ਡੰਗਰ ਜੀਆ ਜਨਤਾ ਉਹ ਆਪਾਂ ਆਪਣਾ ਸੇਫ ਰੱਖੀਏ। ਸੋ ਪਾਣੀ ਦੀ ਜਿਹੜੀ ਜੇ ਅੱਜ 1 ਫੁੱਟ ਵੱਧ ਸਕਦਾ ਵਾ ਤੇ ਆਉਣ ਵਾਲੇ ਕੱਲ੍ਹ ਨੂੰ ਕੁਝ ਵੀ ਹੋ ਸਕਦਾ ਵਾ। ਸੋ ਇਹਦੀ ਜਾਣਕਾਰੀ ਪੂਰੀ ਰੱਖਣੀ ਚਾਹੀਦੀ ਆਪਾਂ ਨੂੰ ਤਾਂ ਜੋ ਆਪਾਂ ਆਪਣੇ ਬੱਚਿਆਂ ਨੂੰ ਸੇਫ ਰੱਖ ਸਕੀਏ ਜੀ। ਵਾਹਿਗੁਰੂ ਭਲਾ ਕਰੇ। ਇਹ ਤਸਵੀਰਾਂ ਵਾ ਅੱਜ ਦੀਆਂ ਹਰੀਕੇ ਹੈਡ ਦੀਆਂ ਜੀ। ਦੋਵੇਂ ਬੰਨੇ ਪਾਣੀ ਜਿਹੜੇ ਆ ਪਾਣੀ ਦੇ ਹਾਲਾਤ ਆ ਉਹ ਤੁਹਾਨੂੰ ਸਾਂਝੀ ਮੈਂ ਵਾਰ-ਵਾਰ ਦਿਖਾ ਰਿਹਾ ਵਾਂ। ਤੇ ਪਾਣੀ ਫੇਰ ਜਿਵੇਂ ਦੱਸਿਆ ਸੀ ਵਧਿਆ ਵਾ। ਤੇ ਆ ਦੇਖ ਲਓ ਤੁਸੀਂ ਖੁਦ ਹੀ, ਠੀਕ ਹੈ ਜੀ। ਵਾਹਿਗੁਰੂ ਭਲਾ ਕਰੇ। ਉਹ ਐਂਡ ਤੱਕ ਸਾਰੇ ਦਾਰੀ ਖੁੱਲੇ ਆ, ਕੋਈ ਦਰ ਐਵੇਂ ਦਾ ਨਹੀਂ ਹੈਗਾ ਜਿਹੜਾ ਕਿ ਖੁੱਲਾ ਨਾ ਹੋਵੇ। ਲਾਸਟ ਤੱਕ ਦਰ ਸਾਰੇ ਖੋਲੇ ਗਏ ਆ। ਤੇ ਫੁੱਟ ਪਾਣੀ ਆ ਜਿਹੜਾ ਇਧਰਲੇ ਬੰਨੇ ਮੰਡ ਏਰੀਏ ਦੇ ਪਿੰਡ ਵਾ ਉਧਰ ਛੱਡਿਆ ਵਾ। ਤੇ ਤੁਹਾਨੂੰ ਇਹ ਤਸਵੀਰਾਂ ਮੈਂ ਵਾਰ-ਵਾਰ ਦਿਖਾ ਰਿਹਾ ਵਾਂ ਜੀ। ਤੇ ਇਹ ਸੀ ਅੱਜ ਦੀ ਵੀਡੀਓ। ਕੱਲ੍ਹ ਨੂੰ ਤੁਹਾਨੂੰ ਫੇਰ ਸੇਵਾ ਦੀਆਂ ਵੀਡੀਓ 'ਚ ਦਿਖਾਵਾਂਗੇ, ਇਸ ਚੈਨਲ 'ਤੇ ਦਿਖਾਵਾਂਗਾ ਪਾਣੀ ਦੀ ਕੀ ਕੰਡੀਸ਼ਨ ਆ, ਵੱਧਦਾ ਵਾ ਜਾਂ ਘਟਦਾ ਵਾ। ਸੋ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ। ਸੋ ਪਾਣੀ ਦੀਆਂ ਜਾਣਕਾਰੀਆਂ ਲੈਣ ਵਾਸਤੇ ਇਹ ਸਾਡੇ ਚੈਨਲ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਤੇ ਵਾਹਿਗੁਰੂ ਭਲਾ ਕਰੇ। ਧੰਨਵਾਦ ਜੀ ਸਾਰਿਆਂ ਦਾ। ਤੇ ਇਹ ਸੀ ਜਿਹੜੀ ਅੱਜ ਦੀ ਜਾਣਕਾਰੀ ਮੈਂ ਤੁਹਾਨੂੰ ਦਿੱਤੀ ਸੀਗੀ। ਤੇ ਹੁਣ ਫਤਿਹ ਬੁਲਾਉਂਦੇ ਆ। ਤੇ ਲਾਸਟ ਦੇ ਇੱਕ ਵਾਰੀ ਫਿਰ ਤੁਹਾਨੂੰ ਮੈਂ ਹਾਲਾਤ ਦਿਖਾ ਦਿੰਦਾ ਵਾ ਪਾਣੀ ਦੇ ਹਾਲਾਤ, ਠੀਕ ਹੈ ਜੀ। ਹਰੀਕੇ ਹੈਡ ਤੋਂ ਆਹ ਵਾ ਪਾਣੀ ਦੇ ਹਾਲਾਤ। ਇੱਥੇ ਪਾਣੀ ਜਿਹੜਾ ਅਕਤੂਬਰ ਦੇ ਮਹੀਨੇ ਦੇ ਵਿੱਚ ਘਟ ਗਿਆ ਸੀਗਾ, ਪਰ ਅੱਜ ਦੀ 6 ਅਕਤੂਬਰ ਆ, ਫਿਰ ਅੱਜ ਦਾ ਮਨਹੂਸ ਜਿਹੜਾ ਦਿਨ ਵਾ ਉਹਦੀ ਇਹੋ ਅਪਡੇਟ ਵਾ ਕਿ ਪਾਣੀ ਫੇਰ ਵੱਧ ਚੁੱਕਾ ਵਾ। ਫੁੱਟ ਪਾਣੀ ਲੋਕਾਂ ਦੇ ਜਿਹੜੇ ਖੇਤਾਂ ਦੇ ਵਿੱਚ ਆ ਚੁੱਕਾ ਵਾ, ਮਾਲਵੇ ਏਰੀਏ ਦੇ ਵਿੱਚ, ਮੱਲਾਂਵਾਲ ਏਰੀਏ ਦੇ ਵਿੱਚ। ਸੋ ਧੰਨਵਾਦ ਜੀ ਸਾਰੀ ਸੰਗਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਸਕਦੇ ਜੀ ਕਿ ਫੇਰ ਪਾਣੀ ਆ ਜਿਹੜਾ ਉਹ ਕਾਫੀ ਵਧਿਆ ਵਾ। ਤੇ ਸਪੀਡ ਵੇਖੋ ਪਾਣੀ ਦੀ ਬਹੁਤ ਜ਼ਿਆਦਾ ਜਿਹੜੀ ਸਪੀਡ ਵਾ ਬਹੁਤ ਜ਼ਿਆਦਾ ਆ। ਮੈਂ ਲਾਗੇ ਜਾ ਕੇ ਤੁਹਾਨੂੰ ਦਿਖਾਉਣਾ ਵਾ। ਲੋਕੀ ਆ ਵੇਖੋ ਜਿਵੇਂ ਖੜ ਕੇ ਦੇਖ ਰਹੇ ਆ, ਤੁਹਾਨੂੰ ਲਾਗੇ ਜਾ ਕੇ ਦਿਖਾਉਣਾ ਵਾ ਕਿ ਜਿਹੜਾ ਪਾਣੀ ਆ ਉਹ ਕਾਫੀ ਫੇਰ ਵੱਧ ਚੁੱਕਾ ਵਾ। ਅੱਜ 6 ਤਰੀਕ ਆ ਅਕਤੂਬਰ ਦਾ ਮਹੀਨਾ ਜੀ 2025। ਆ ਵੇਖੋ ਤੁਸੀਂ, ਵਾਹਿਗੁਰੂ ਭਲਾ ਕਰੇ। ਤੇ ਪਾਣੀ ਆ ਜਿਹੜਾ ਉਹ ਕਾਫੀ ਵਧਿਆ। ਮੈਂ ਤੁਹਾਨੂੰ ਦੂਜੇ ਬੰਨੇ ਜਾ ਕੇ ਦਿਖਾਉਣ ਲੱਗਾ ਵਾਂ ਜਿਹੜੇ ਦਰ ਖੋਲ੍ਹੇ ਆ। ਇਹ 3 ਨੰਬਰ ਦਰ ਵਾ ਜੀ, ਠੀਕ ਹੈ ਜੀ। ਇਹ ਕਾਫੀ ਖੋਲ੍ਹਿਆ ਜਾ ਚੁੱਕਾ ਵਾ। ਇੱਧਰ ਦੇਖੋ, ਇੱਧਰਲੇ ਬੰਨੇ ਕੋਈ ਵੀ ਪੌੜੀਆਂ ਨਹੀਂ ਦੀਦੀਆਂ, ਕੋਈ ਕੁਝ ਨਹੀਂ ਦੀਦਾ। ਤੇ ਪਾਣੀ ਆ ਜਿਹੜਾ ਫੇਰ ਮਾਲਵੇ ਏਰੀਏ ਦੇ ਵਿੱਚ ਫੇਰ ਪਾਣੀ ਜਿਹੜਾ ਅੱਗੇ ਨਾਲੋਂ ਵੱਧ ਚੁੱਕਾ ਵਾ।